ਆਲਫ ਆਪਣੇ ਆਪ ਨੂੰ ਸਮਝ ਪਹਿਲੇ ਕੀ ਵਸਤ ਹੈ ਤੇੜਾ ਰੂਪ ਪਿਆਰੇ ਬਾਜ ਆਪਣੇ ਆਪ ਦੇ ਸਹੀ ਕੀਤੇ ਰਿਓ ਵਿੱਚ ਦਸੌਰੀ ਦੇ ਦੁੱਖ ਪਾਰੇ ਹੋਰ ਲਖ ਪਾਉ ਨਾ ਸੁਖ ਹੋਵੇ ਪੁੱਛੇ ਵੇਖ ਸਿਆਣੇ ਨੇ ਜੱਗ ਸਾਰੇ ਸੁਖ ਰੂਪ ਖੰਡ ਹੈ ਤੂੰ ਬੁੱਲਾ ਸ਼ਾ ਪੋਕਾਰ ਦੇਵੇ ਦੇ ਚਾਰੇ ਬੇਬਾਨ ਅੱਖੀਆਂ ਤੇ ਕੰਨ ਧੋਵੇਂ ਗੋਸ਼ੇ ਬੈਠ ਕੇ ਬਾਤ ਵਿਚਾਰੀਏ ਜੀ ਛਡ ਖਾਹ ਸ਼ਾ ਜਗ ਜਹਾਨ ਕੂੜਾ ਕਿਹਾ ਆਰਫਾਂ ਦਾ ਹਿਰਦੇ ਧਾਰੀਏ ਜੀ ਪੈਰੀ ਪੈਨ ਜ਼ੰਜੀਰ ਬੇਖਾਸੀ ਦੇ ਇਸ ਨਫਸ ਨੂੰ ਕੈਦ ਕਰ ਡਾਰੀਏ ਜੀ ਜਾਨ ਜਾਣ ਦੋਵੇਂ ਜਾਨ ਰੂਪ ਤੇਰਾ ਬੁੱਲਾ ਸ਼ਾਹ ਏ ਖੁਸ਼ੀ ਗੁਜ਼ਾਰੀਏ ਜੀ ਤੇ ਤੰਗ ਚਿੱਦਰ ਨਹੀਂ ਵਿੱਚ ਤੇਰੇ ਜਿੱਥੇ ਕੱਖ ਨਾ ਇੱਕ ਸਮਾਵਦਾ ਏ ਡੌਂਡ ਵੇਖ ਜਹਾਨ ਦੀ ਠੋਰ ਕਿੱਥੇ ਅਨਹੁੰਦੜਾ ਨਜ਼ਰੀ ਆਉਂਦਾ ਏ ਜਿਵੇਂ ਖواب ਦਾ ਖਿਆਲ ਹੋਵੇ ਸੋਤਿਆਂ ਨੂੰ ਤਰਾਂ ਤਰਾਂ ਦੇ ਰੂਪ ਵਖਾਮਦਾ ਏ ਬੁੱਲਾ ਸ਼ਾਨਾ ਤੁਜ ਥੀ ਕੁਝ ਬਾਹਰ ਤੇਰਾ ਪਰਮ ਤੈਨੂੰ ਪਰਮ ਆਮਦਾ ਏ ਸੇ ਸਮਝ ਸਾਬ ਕਰ ਬੈਠੇ ਅੰਦਰ ਤੂੰ ਹੀ ਆਸਰਾ ਕੁੱਲ ਜਹਾਨ ਦਾ ਏ ਤੇਰੇ ਡਿੱਠਿਆਂ ਦੇ ਸਦਾ ਸਭ ਕੋਈ ਨਹੀਂ ਕੋਈ ਨਾ ਕਿਸੇ ਪਛਾਣਦਾ ਏ ਤੇਰਾ ਖਿਆਲ ਹੀ ਹੋ ਹਰ ਤਰ੍ਹਾਂ ਦਿਸੇ ਜਿਵੇਂ ਬਤਾਲ ਬਤਾਲ ਕਰ ਜਾਣਦਾ ਏ ਬੋਲਾ ਸ਼ਾਫਾਏ ਕੌਣ ਓਡਾਵਰੇ ਨੂੰ ਫਸੇ ਆਪ ਆਪੇ ਫਾਈ ਤਾਣਦਾ ਏ ਜੀਮ ਜਿਉਣਾ ਭਲਾ ਕਰ ਮੰਨਿਆ ਤੈਂ ਡਰੇ ਮਰਨ ਥੀਏ ਗਿਆਨ ਭਾਰਾ ਇਕ ਤੂੰ ਏ ਤੂੰ ਜਿੰਦ ਜਹਾਨ ਦੀ ਹੈ ਟਕ ਕਾ ਜੋ ਮਿਲੇ ਸਭ ਮਾਹੀ ਨਿਆਰਾ ਤੇਰਾ ਖਿਆਲ ਹੀ ਹੋਏ ਹਰ ਤਰਾਂ ਦਿਸੇ ਆਦੇ ਅੰਤ ਬਾਝੋਂ ਲੱਗੇ ਸਦਾ ਪਿਆਰਾ ਬੋਲਾ ਸ਼ਾ ਸੰਭਾਲ ਤੂੰ ਆਪ ਤਾਈ ਤੂੰ ਤਾਂ ਅਮਰ ਹੈ ਸਦਾ ਨਹੀਂ ਮਰਨ ਹਾਰਾ ਜੇ ਚਾਨਣ ਕੁੱਲ ਜਹਾਨ ਦਾ ਤੂੰ ਤੇਰੇ ਆਸਰੇ ਹੋਇਆ ਬਿਵਹਾਰ ਸਾਰਾ ਤੂੰ ਹੀ ਸਭ ਕੀ ਅੱਖਾਂ ਵਿੱਚ ਵੇਖਣਾ ਏ tujhe sujda channana aur andhara nit jagna sovana khwaave ithe ethe hoye agge tere kai vaara bulla sha prakash roop tera ਕੱਟ ਵਾਦ ਨਾ ਹੋ ਤੂੰ ਏਕਸਾਰਾ